ਤੇ ਦਰਸ਼ਨ ਵੀਰੇ ਮੈਂ ਸੁਣਿਆ ਬੱਬੂ ਮਾਨ ਸਾਹਿਬ ਤੁਹਾਡੇ ਪਿੰਡ ਆ ਕੇ ਮਿਲ ਕੇ ਗਏ ਸੀ। ਬਿਲਕੁਲ ਜੀ ਬਾਈ ਪਿੰਡ ਆਇਆ ਸੀ ਜੀ, ਤੇ ਜਿਹੜੇ ਮੈਨੂੰ ਨਾ ਲੋਕ ਮਜ਼ਾਕ ਵੀ ਕਰਦੇ ਰਹੇ ਆ, ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ ਸੱਚ ਜੀ। ਲੋਕ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਐਵੇਂ ਹੀ ਕਹੀ ਜਾਂਦਾ ਕਿ ਮੈਨੂੰ ਬਾਈ ਬੱਬੂ ਮਾਨ ਨੇ ਸਪੋਰਟ ਕੀਤੀ ਆ, ਕਦੇ ਬਾਈ ਤਾਂ ਤੇਰੇ ਪਿੰਡ ਆਇਆ ਨਹੀਂ। ਮੈਨੂੰ ਕਾਫੀ ਦੋਸਤਾਂ ਦੇ ਫੋਨ ਆਏ ਵੀ ਤੈਨੂੰ ਬਾਈ ਬੱਬੂ ਮਾਨ ਨੇ ਬੁਲਾਇਆ ਤੇ ਤੂੰ ਜਾਂਦਾ ਨਹੀਂ। ਮੈਂ ਕਿਹਾ ਯਾਰ ਜੇ ਨਹੀਂ ਗਾਣਾ ਚੰਗਾ ਲੱਗਿਆ ਮੇਰਾ ਮਜ਼ਾਕ ਨਾ ਉਡਾਓ। ਮੈਂ ਘਰੇ ਆ ਕੇ ਦੇਖੋ ਮੈਂ ਆਪਣੀ ਕਿੱਦਾਂ ਦਾ ਮਤਲਬ ਦਿਹਾੜੀ ਛੱਡ ਕੇ ਗਿਆ ਸੀ। ਮੈਂ ਸੈਲਰ ਵਿੱਚ ਕੰਮ ਕਰਦਾ ਸੀ ਜੀ, ਤੇ 400-500 ਰੁਪਏ ਦੀ ਮੈਂ ਨਾਲੇ ਤਾਂ ਦਿਹਾੜੀ ਪੱਟ ਕੇ ਗਿਆ ਤੇ ਨਾਲੇ ਮੈਂ ਆਪਣਾ ਕਿਰਾਇਆ ਪੱਟ ਕੇ ਆਇਆ ਇੱਥੇ ਲੁਧਿਆਣੇ ਜੀ। ਤੇ ਜਦੋਂ ਇੱਥੇ ਆ ਕੇ ਗੱਲਬਾਤ ਦੇਖੀ ਤਾਂ ਪਤਾ ਲੱਗਾ ਕਿ ਇੱਥੇ ਆਹ ਕੁਛ ਚੱਲ ਰਿਹਾ, ਤਾਂ ਮੈਂ ਬੜਾ ਪਛਤਾਇਆ ਕਿ ਮੈਂ ਤਾਂ ਯਾਰ ਆਪਣੇ ਜਿਹੜਾ 4 ਪੈਸੇ ਘਰੇ ਲੈ ਕੇ ਜਾਣੇ ਸੀ ਆਪਦੇ ਪਰਿਵਾਰ ਵਿੱਚ, ਉਹ ਵੀ ਖਰਾਬ ਕੀਤਾ ਹੈ ਨਾ ਸਮਾਂ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਅਤੇ ਪੰਜਾਬ ਰੋਡਸ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅਤੇ ਅੱਜ ਆਪਣੇ ਨਾਲ ਮੌਜੂਦ ਨੇ ਬੱਬੂ ਮਾਨ ਜੀ ਨੇ, ਜਿਨ੍ਹਾਂ ਨੂੰ ਬਾਂਹ ਫੜ ਕੇ ਨੀਚੇ ਤੋਂ ਜ਼ੀਰੋ ਤੋਂ ਹੀਰੋ ਬਣਾ ਕੇ ਰੱਖਤਾ। ਅਤੇ ਆਪਣੇ ਨਾਲ ਮੌਜੂਦ ਨੇ ਦਰਸ਼ਨ ਲੱਖਿਆਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਦਰਸ਼ਨ ਲੱਖਿਆਲ ਜੀ, ਮੈਂ ਇਹ ਪੁੱਛਣਾ ਚਾਹੁੰਦਾ ਜਦੋਂ ਬੱਬੂ ਮਾਨ ਜੀ ਨੇ ਤੁਹਾਡਾ ਹੱਥ ਨਹੀਂ ਫੜਿਆ ਸੀਗਾ, ਹਾਂਜੀ, ਉਸ ਟਾਈਮ ਕਿੱਦਾਂ ਦੇ ਦਿਨ ਸੀਗੇ, ਕੀ ਕਰਦੇ ਹੁੰਦੇ ਸੀਗੇ ਉਸ ਟਾਈਮ? ਦੇਖੋ ਜੀ, ਮਿਹਨਤ ਕਰਦੇ ਸੀ ਆਪਣੀ, ਹੈ ਨਾ, ਕੰਮ ਕਰਦੇ ਹੁੰਦੇ ਸੀ। ਸਾਡਾ ਇਹ ਸੈਲਰ ਵਿੱਚ ਹੁੰਦੇ ਸੀ ਉੱਥੇ, ਅਤੇ ਗੱਡੀਆਂ ਲੋਡ ਕਰਦੇ ਸੀ, ਗੱਡੀਆਂ ਲਾਉਂਦੇ ਸੀ, ਤਾਂ ਮਿਹਨਤ ਕਰਦੇ ਹੁੰਦੇ ਸੀ ਜੀ। ਅਤੇ ਦਿਹਾੜੀਆਂ ਲਾਉਂਦੇ ਸੀਗੇ ਤੁਸੀਂ? ਬਿਲਕੁਲ ਜੀ, ਹਾਂਜੀ, ਮਿਹਨਤ ਕੀਤੀ ਹੈ ਆਪਣੀ। ਅਤੇ ਲਿਖਣ ਦਾ ਸ਼ੌਂਕ ਕਦੋਂ ਕਿਤੇ ਪਿਆ ਸੀ? ਲਿਖਣ ਦਾ ਸ਼ੌਂਕ ਵੀਰ ਆਪਾਂ ਨੂੰ, ਮੈਂ ਕਹਿੰਦਾ 6ਵੀਂ 7ਵੀਂ ਕਲਾਸ ਤੋਂ ਹੀ ਮੈਂ ਇੱਕ ਕਬੱਡੀ 'ਤੇ ਸੀ ਗਾਣਾ, ਉਹ ਲਿਖਿਆ ਸੀ ਜੀ। ਉਦੋਂ ਤੋਂ ਹੀ ਸ਼ੌਂਕ ਪੈ ਗਿਆ ਸੀ ਮੈਨੂੰ। ਚਲੋ ਬਾਅਦ 'ਚ ਪਤਾ ਹੀ ਨਹੀਂ ਲੱਗਾ ਕਿਵੇਂ ਗਾਣੇ ਗੁਣੇ ਲਿਖਣ ਲੱਗ ਗਏ, ਹੈ ਨਾ, ਉੱਦਾਂ ਦਾ ਕੋਈ ਮਾਹੌਲ ਬਣ ਗਿਆ ਜੀ। ਅਤੇ ਕਬੱਡੀ ਵਾਲਾ ਗਾਣੇ ਨੂੰ ਫਿਰ ਤੁਸੀਂ ਰਿਲੀਜ਼ ਕਰਾਇਆ ਸੀਗਾ ਜਾਂ ਕਿੱਦਾਂ ਹੋਇਆ ਸੀਗਾ ਉਹਦਾ? ਨਹੀਂ, ਉਹ ਨਹੀਂ ਕਰਾਇਆ ਹਜੇ। ਉਹ ਤਾਂ ਜਿਹੜੀ ਆਪਣੇ ਹਾਈ ਸਕੂਲ ਵਿੱਚ ਨੈਸ਼ਨਲ ਕਬੱਡੀ ਹੁੰਦੀ ਆ, ਉਹ 'ਤੇ ਬਣਾਈ ਸੱਜਣਾ ਮਿੱਤਰਾਂ ਦਾ ਨਾਮ ਪਾ ਕੇ ਜੀ। ਅਤੇ ਉਹ ਗਾਣਾ ਵੀ ਮੈਨੂੰ ਤਾਂ ਕਾਫੀ ਟਾਈਮ ਹੋ ਗਿਆ, ਤੁਹਾਨੂੰ ਪਤਾ ਹੀ ਆ, ਭੁੱਲ ਗਿਆ ਜੀ ਜੀ। ਅਤੇ ਉਸ ਤੋਂ ਬਾਅਦ ਜੇ ਤੁਹਾਡਾ ਗਾਣਾ ਦੇਖਿਆ ਜਾਵੇ, ਜਿਹੜਾ ਮੇਰੇ ਖਿਆਲ 'ਚ ਤੁਸੀਂ ਵੋਇਸ ਆਫ ਪੰਜਾਬ 'ਚ ਵੀ ਗਏ ਸੀਗੇ, ਹੈ ਨਾ, ਮੇਰੇ ਖਿਆਲ 'ਚ? ਹਾਂਜੀ ਹਾਂਜੀ। ਉੱਥੋਂ ਫਿਰ ਤੁਸੀਂ ਵਾਪਸ ਕਿਉਂ ਆ ਗਏ? ਵਾਪਸ ਜੀ, ਉੱਥੇ ਬੱਸ ਰਹਿ ਦੂਜਾ ਚੱਲਦਾ ਸੀ, ਸਿਫਾਰਸ ਵਾਲੇ ਜਗ੍ਹਾ 'ਤੇ ਆਪਾਂ ਖੜ੍ਹਦੇ ਨੇ, ਸਿਫਾਰਸ ਚੱਲਦੀ ਸੀ ਉੱਥੇ। ਅਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਇੱਥੇ ਦਾ ਸਿਫਾਰਸ ਦੇ ਹੁੰਦਾ ਸਾਰਾ ਕੰਮ, ਅਤੇ ਆਪਣਾ ਮਨ ਨਹੀਂ ਕੀਤਾ ਉੱਥੇ ਖੜ੍ਹਨ ਨੂੰ, ਆਪਾਂ ਤੁਰੇ ਸੀ। ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੋਇਸ ਆਫ ਪੰਜਾਬ 'ਚ ਸਿਫਾਰਸ਼ਾਂ 'ਤੇ ਕੰਮ ਹੋ ਰਿਹਾ? ਸਿਫਾਰਸ ਸਾਡੇ ਮਗਰੋਂ ਮੁੰਡੇ ਕੱਢ ਕੇ ਲੈ ਗਏ ਸੀਗੇ ਜੀ, ਉਸੇ ਲਾਈਨ 'ਚ ਅਸੀਂ ਜਿਹੜੀ ਲਾਈਨ ਵਿੱਚ ਖੜ੍ਹੇ ਸੀ, ਅਤੇ ਸਾਨੂੰ ਫਾਰਮ ਦਿੱਤੇ ਸੀ ਉਹਨਾਂ ਨੇ ਨਾਂ ਲਿਖ ਕੇ ਵੀ ਆਹ ਚੱਕੋ ਫਾਰਮ ਲੈ ਕੇ ਆਪਣੇ ਲਾਈਨ 'ਚ ਖੜ੍ਹ ਜਾਓ ਜੀ, ਜਿਵੇਂ ਜਿਵੇਂ ਤੁਹਾਡੀ ਐਂਟਰੀ ਵੱਜੂ ਅੰਦਰ ਜਾਈ ਜਾਇਓ ਜੀ। ਅਤੇ ਉਹਨਾਂ ਦੇ ਬੰਦੇ ਅੰਦਰੋਂ ਆਏ ਅਤੇ ਕੱਢ ਕੇ ਪਿੱਛੋਂ 2 ਮੁੰਡੇ ਲੈ ਗਏ, ਉਹ ਮੇਰੇ ਮੈਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਅੰਦਰੋਂ ਆਏ ਆ ਜੀ। ਅਤੇ ਮੈਂ ਕਿਹਾ, ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀਰ ਵੀ ਆਹ ਗੱਲ ਗਲਤ ਆ ਤੁਹਾਡੀ, ਹੈ ਨਾ ਜੀ। ਅਤੇ ਕਹਿੰਦੇ ਤੁਸੀਂ ਜੇ ਤੁਹਾਨੂੰ ਚੰਗਾ ਲੱਗਦਾ ਖੜ੍ਹੇ ਰਹੋ, ਨਹੀਂ ਚਲੇ ਜਾਓ ਜੀ। ਸਿੱਧੀ ਸਰੇਆਮ ਧਮਕੀ ਦਿੱਤੀ ਤੁਹਾਨੂੰ ਇੱਦਾਂ? ਬਾਅਦ ਜੀ ਆਪਾਂ ਤੁਰਿਆ, ਫਿਰ ਆਪਾਂ ਉੱਥੇ ਕੀ ਕਰਨਾ ਸੀ ਜੀ? ਫਿਰ ਉਸ ਤੋਂ ਬਾਅਦ ਤੁਸੀਂ ਘਰੇ ਆ ਕੇ ਕੀ ਕਰਿਆ ਫਿਰ? ਮੈਂ ਘਰੇ ਆ ਕੇ ਦੇਖੋ, ਮੈਂ ਆਪਣੀ ਕਿੱਦਾਂ ਦਾ ਮਤਲਬ ਦਿਹਾੜੀ ਛੱਡ ਕੇ ਗਿਆ ਸੀ। ਮੈਂ ਸੈਲਰ ਵਿੱਚ ਕੰਮ ਕਰਦਾ ਸੀ ਜੀ, ਅਤੇ 400-500 ਰੁਪਏ ਦੀ ਮੈਂ ਨਾਲੇ ਤਾਂ ਦਿਹਾੜੀ ਪੱਟ ਕੇ ਗਿਆ, ਅਤੇ ਨਾਲੇ ਮੈਂ ਆਪਣਾ ਕਿਰਾਇਆ ਪੱਟ ਕੇ ਆਇਆ ਇੱਥੇ ਲੁਧਿਆਣੇ ਜੀ। ਅਤੇ ਜਦੋਂ ਇੱਥੇ ਆ ਕੇ ਗੱਲਬਾਤ ਦੇਖੀ ਤਾਂ ਪਤਾ ਲੱਗਾ ਕਿ ਇੱਥੇ ਆਹ ਕੁਛ ਚੱਲ ਰਿਹਾ, ਤਾਂ ਮੈਂ ਬੜਾ ਪਛਤਾਇਆ ਕਿ ਮੈਂ ਤਾਂ ਯਾਰ ਆਪਣੇ ਜਿਹੜਾ 4 ਪੈਸੇ ਘਰੇ ਲੈ ਕੇ ਜਾਣੇ ਸੀ ਆਪਦੇ ਪਰਿਵਾਰ ਵਿੱਚ, ਉਹ ਵੀ ਖਰਾਬ ਕੀਤਾ ਹੈ ਨਾ ਸਮਾਂ। ਉਸ ਤੋਂ ਬਾਅਦ ਮੇਰਾ ਦਿਲ ਟੁੱਟ ਗਿਆ, ਮੈਂ ਬਸ ਇਹੀ ਸੋਚ ਲਿਆ ਸੀ ਕਿ ਅੱਜ ਤੋਂ ਬਾਅਦ ਆਪਾਂ ਕਿਸੇ ਦਾ ਕੁੰਡਾ ਨਹੀਂ ਖੜਕਾਉਣਾ ਜੀ, ਵੀ ਪਰਮਾਤਮਾ ਨੇ ਕਿਸਮਤ ਵਿੱਚ ਚਾਹਿਆ ਤਾਂ ਆਪਣਾ ਕੋਈ ਮਸੀਹਾ ਆਊ ਤਾਂ ਆਪਣੀ ਬਾਂਹ ਫੜ ਲੂ। ਸੋ ਉਸ ਤੋਂ ਬਾਅਦ ਬਾਈ ਬੱਬੂ ਮਾਨ ਜੀ ਆਏ ਆਪਣੀ ਜ਼ਿੰਦਗੀ 'ਚ ਜੀ, ਉਹਨਾਂ ਨੇ ਆਪਾਂ ਨੂੰ ਸਪੋਰਟ ਕੀਤੀ, ਤਾਂ ਆਪਾਂ ਉਹਨਾਂ ਦਾ, ਮੈਂ ਸਦਾ ਉਹਨਾਂ ਦੇ ਗੁਣ ਗਾਉਣੇ ਚਾਹੁੰਦਾ, ਧੰਨਵਾਦ ਵੀ ਬਾਈ ਬੱਬੂ ਮਾਨ ਜੀ ਦਾ ਜੀ। ਉਸ ਗੱਲ 'ਤੇ ਮੈਂ ਬਾਅਦ 'ਚੋਂ ਆਉਣਾ ਕਿੱਦਾਂ ਮਿਲੇ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਿਆ, ਮਤਲਬ ਜਿਹੜਾ ਨੰਗ ਪੁਣੇ ਵਾਲਾ ਜਿਹੜਾ ਤੁਹਾਡਾ ਗਾਣਾ ਸੀਗਾ, ਹਾਂਜੀ, ਇਹ ਤੁਸੀਂ ਮਤਲਬ ਕਿੱਦਾਂ ਲਿਖਿਆ ਸਬੱਬ ਬਣਾਇਆ ਕਿ ਗਾਣਾ ਲਿਖਣ ਦਾ ਇਹ ਤੁਸੀਂ ਨੇ? ਗਾਣਾ ਸਬੱਬ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਮਾਹੌਲ ਕਿੱਦਾਂ ਦਾ ਚੱਲਦਾ, ਹੈ ਨਾ, ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਸਕਰੈਚ ਕਾਰਡ ਦਾ ਜ਼ਮਾਨਾ ਜੀ। ਅਤੇ ਕੁਝ ਗਾਣਾ, ਕਈਆਂ ਨੇ ਵੀ ਮੈਨੂੰ ਇਹ ਗੱਲ ਪੁੱਛੀ ਕਿ ਤੇਰੀ ਆਪਦੀ ਕਹਾਣੀ ਤਾਂ ਨਹੀਂ ਕੋਈ ਇਹ? ਮੈਂ ਕਿਹਾ ਨਹੀਂ, ਮੇਰੀ ਕਹਾਣੀ ਨਹੀਂ ਜੀ। ਕਈ ਵਾਰ ਦੋਸਤ ਅਕਸਰ ਗੱਲਾਂ ਕਰਦੇ ਰਹਿੰਦੇ ਆ, ਜਦੋਂ ਸੱਜਣ ਮਿੱਤਰ ਬੈਠੇ ਹੁੰਦੇ ਆ, ਮੇਰੇ ਨਾਂ ਹੋਈ ਮੇਰੇ ਨਾਂ ਹੋਈ ਜੀ, ਤਾਂ ਜਿਹੜਾ ਲਿਖਣ ਵਾਲਾ ਗੀਤਕਾਰ ਆ ਉਹਨੂੰ ਤਾਂ ਇੱਕ
ਮਾਹੌਲ ਚਾਹੀਦਾ ਹੁੰਦਾ ਹੈ ਨਾ ਗਾਣਾ ਲਿਖਣ ਨੂੰ, ਕੋਈ ਕਹਾਣੀ ਚਾਹੀਦੀ ਹੁੰਦੀ ਆ, ਸੋ ਮੈਨੂੰ ਮਿਲ ਜਾਂਦੀ ਸੀ ਯਾਰਾਂ ਮਿੱਤਰਾਂ 'ਚ ਬਹਿ ਕੇ ਤਾਂ ਮੈਂ ਉੱਦਾਂ ਦੇ ਗਾਣੇ ਬਣਾ ਦਿੰਦਾ ਸੀ ਜੀ। ਫਿਰ ਤੁਸੀਂ ਗਾਉਣ ਦਾ ਸਬੱਬ ਕਿਵੇਂ ਬਣਾਇਆ ਵੀ ਮੈਂ ਲਿਖਣਾ ਵੀ ਆ ਪਿਆ ਗਾਉਣਾ ਵੀ ਆ ਪਿਆ? ਦੇਖੋ ਜੀ, ਗਾਉਣ ਦਾ ਤਾਂ ਮੈਨੂੰ, ਮੈਂ ਕਹਿੰਦਾ ਮੈਂ ਨਿੱਕੇ ਸਕੂਲ ਤੋਂ ਹੀ ਗਾਉਂਦਾ ਹੁੰਦਾ ਸੀ, ਪ੍ਰਾਇਮਰੀ ਸਕੂਲ 'ਚ ਹੀ ਮੈਂ ਗਾਉਂਦਾ ਹੁੰਦਾ ਸੀ ਜੀ ਜੀ। ਉੱਥੋਂ ਹੀ ਮੈਨੂੰ ਮਾਸਟਰ ਲੈ ਕੇ ਜਾਂਦੇ ਹੁੰਦੇ ਸੀ ਕਿਤੇ ਵੀ ਕੋਈ ਫੰਕਸ਼ਨ ਹੋਣਾ ਨੇੜੇ ਨੇੜੇ ਪਿੰਡਾਂ 'ਚ ਜਾਂ ਜਾਂ ਸਕੂਲ ਵਿੱਚ ਹੋਣਾ ਤਾਂ ਮੈਂ ਗਾਉਂਦਾ ਰਿਹਾ, ਉੱਥੇ ਗਾਉਂਦਾ ਹੁੰਦਾ ਸੀ। ਹਾਂਜੀ ਜੀ। ਫਿਰ ਨੰਗ ਪੁਣੇ ਵਾਲਾ ਤੁਹਾਡਾ ਰਾਤੋ ਰਾਤ ਵਾਇਰਲ ਹੋ ਗਿਆ ਮੇਰੇ ਖਿਆਲ 'ਚ, ਕੀ ਮਾਹੌਲ ਸੀਗਾ ਉਸ ਟਾਈਮ ਬਣਿਆ ਵਾ ਜਦੋਂ ਤੁਹਾਨੂੰ ਲੱਗਿਆ ਵੀ ਹਾਂ ਸਵੇਰ ਨੂੰ ਗਾਣਾ ਚਾਰੇ ਪਾਸੇ ਫੈਲ ਗਿਆ ਇਹ ਗਾਣਾ, ਤੁਸੀਂ ਇਹ ਆਪ ਫੈਲਾਇਆ ਜਾਂ ਕਿੱਦਾਂ, ਕੀ ਮਾਹੌਲ? ਨਹੀਂ, ਮੇਰੇ ਦੋਸਤ ਮੇਰੇ ਨਾਲ ਜਿਹੜੇ ਕੰਮ ਕਰਦੇ ਸੀ, ਜਦੋਂ ਮੈਂ ਬਾਰੀ 'ਤੇ ਜਾ ਕੇ, ਆਪਣੇ ਹਾਈ ਸਕੂਲ ਦੀ ਬਾਰੀ ਆ ਜੀ ਉਹ ਜੀ, ਅਤੇ ਉੱਥੇ ਜਦੋਂ ਮੈਂ ਇਹ ਗਾਣਾ ਗਾਈ ਜਾਂਦਾ ਸੀ ਅਕਸਰ, ਉਦੋਂ ਮੇਰੇ ਅਚਾਨਕ ਦੋਸਤ ਆ ਗਏ ਜੀ ਦੋ ਜੀ, ਇੱਕ ਦਾ ਨਾਂ ਡੀਸਾ, ਇੱਕ ਦਾ ਨਾਂ ਕਮਲਜੀਤ, ਉਹ ਮੇਰੇ ਨਾਲ ਹੀ ਕੰਮ ਕਰਦੇ ਹੁੰਦੇ। ਉਹ ਮੈਨੂੰ ਕਹਿੰਦੇ ਵੀ ਚੱਲ ਆਪਾਂ ਤੇਰੀ ਵੀਡੀਓ ਬਣਾਉਂਦੇ ਹਾਂ। ਮੈਂ ਛੱਡੋ ਯਾਰ, ਵੀਡੀਓ ਕਾਹਨੂੰ ਬਣਾਉਣੀ ਆ ਵੀ, ਛੱਡ ਪਰੇ, ਆਪਾਂ ਵੀਡੀਓ ਬਣਾ ਕੇ ਖੇਲਣਾ, ਮੈਂ ਤਾਂ ਵੈਸੇ ਗਾ ਰਿਹਾ ਜੀ। ਉਹ ਕਹਿੰਦੇ ਨਹੀਂ, ਆਪਾਂ ਵੀਡੀਓ ਬਣਾਉਣੀ ਆ। ਮੈਂ ਕਿਹਾ ਆਪਣੀ ਵੀਡੀਓ ਤਾਂ ਕਿਹਨੇ ਦੇਖਣੀ ਆ? ਉਹ ਕਹਿੰਦੇ ਆਪਾਂ ਕੋਈ ਦੇਖੇ ਜਾਂ ਨਾ ਦੇਖੇ ਜੀ, ਵੀ ਤੂੰ ਆਪਾਂ ਵੀਡੀਓ ਬਣਾਉਣੀ ਆ, ਆਪਾਂ ਆਪਦਾ ਬੋਰੀਆਂ 'ਤੇ ਬਹਿ ਕੇ ਦੇਖ ਲਿਆ ਕਰਾਂਗੇ ਆਪ ਹੀ ਜੀ। ਅਤੇ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਕਿਤੇ ਬਣਾ ਕੇ ਵੀਡੀਓ ਗਰੁੱਪ 'ਚ ਪਾਤੀ, ਗਰੁੱਪਾਂ ਗਰੁੱਪਾਂ 'ਚ ਪਾਤੀ, ਤਾਂ ਇੰਨੀ ਲੀਕ ਹੋਈ ਵੀਡੀਓ ਕਿ ਸਾਰੇ ਆਲ ਜਿੰਨੇ ਪੰਜਾਬੀ ਆ ਸਾਰਿਆਂ ਦੇ ਫੋਨਾਂ ਵਿੱਚ ਉਹ ਵੀਡੀਓ ਰਹੀ ਆ, ਮੈਨੂੰ ਪਤਾ ਸਾਰਿਆਂ ਕੋਲ ਗਈ ਆ ਉਹ ਜੀ, ਤੈਨੂੰ ਵਾਇਰਸ ਪਵਾ ਨਹੀਂ ਸਕਦਾ ਜੀ। ਤਾਂ ਉਹ ਬਾਈ ਬੱਬੂ ਮਾਨ ਜੀ ਕੋਲ ਵੀ ਪਹੁੰਚੀ, ਤਾਂ ਬਾਈ ਨੇ ਆਪਣੇ ਪੇਜ ਵਿੱਚ ਪਾਇਆ ਅਤੇ ਉੱਪਰ ਲਿਖਿਆ ਕਿ ਮੇਰੇ ਨਾਲ ਸੰਪਰਕ ਕਰੇ ਇਹ, ਕਿੱਥੋਂ ਦਾ ਵੀ ਰਹਿਣ ਵਾਲਾ ਵਾ ਜੀ, ਅਤੇ ਜਿਹੜੇ ਸੱਜਣ ਮਿੱਤਰ ਨੂੰ ਇਹਦਾ ਪਤਾ ਉਹ ਸਾਨੂੰ ਇਹਦੀ ਸਾਡੀ ਖਬਰ ਇਹਦੇ ਤੱਕ ਪਹੁੰਚਾਵੇ ਕਿ ਤੈਨੂੰ ਬਾਈ ਬੱਬੂ ਮਾਨ ਜੀ ਨੇ ਬੁਲਾਇਆ। ਮੈਨੂੰ ਕਾਫੀ ਦੋਸਤਾਂ ਦੇ ਫੋਨ ਆਏ ਵੀ ਤੈਨੂੰ ਬਾਈ ਬੱਬੂ ਮਾਨ ਨੇ ਬੁਲਾਇਆ ਅਤੇ ਤੂੰ ਜਾਂਦਾ ਨਹੀਂ। ਮੈਂ ਕਿਹਾ ਯਾਰ ਜੇ ਨਹੀਂ ਗਾਣਾ ਚੰਗਾ ਲੱਗਿਆ ਮੇਰਾ ਮਜ਼ਾਕ ਨਾ ਉਡਾਓ ਜੀ, ਕਿਉਂਕਿ ਮੈਨੂੰ ਸੈ ਜਦੋਂ ਕਿਸੇ ਵੀ ਇੱਕ ਨੋਰਮਲ ਬੰਦੇ ਨੂੰ ਇੰਨੇ ਮਾਣਯੋਗ ਸਤਿਕਾਰਯੋਗ ਜੋ ਕਿ ਪੰਜਾਬ ਦਾ ਮੁੱਖ ਕਲਾਕਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਹੈ ਨਾ, ਪੰਜਾਬ ਦਾ ਥੰਮ ਜੀ, ਅਤੇ ਉਹਦਾ ਫੋਨ ਆ ਜਾਣਾ ਜੀ, ਅਤੇ ਇੱਕ ਤੁਸੀਂ ਵੀ ਸੋਚ ਕੇ ਦੇਖੋ ਕਿ ਕਿੱਡੀ ਵੱਡੀ ਗੱਲ ਬਣਦੀ ਹੈ ਨਾ ਜੀ। ਅਤੇ ਮੈਨੂੰ ਸਿਰਫ ਮਜ਼ਾਕ ਲੱਗਿਆ ਉਦੋਂ, ਮੈਂ ਕਿਹਾ ਤੁਸੀਂ ਮੇਰੇ ਨਾਲ ਮਜ਼ਾਕ ਕਰਦੇ ਹੋ ਯਾਰ ਜੀ, ਅਤੇ ਬਾਅਦ 'ਚ ਬਾਈ ਬੱਬੂ ਮਾਨ ਜੀ ਨੇ ਮੇਰੇ ਨਾਲ ਗੱਲ ਕੀਤੀ ਕਿ ਤੂੰ ਆਉਂਦਾ ਕਿ ਤੈਨੂੰ ਚੱਕ ਕੇ ਲੈ ਕੇ ਜਾਈ। ਅੱਛਾ ਜੀ। ਅਤੇ ਫਿਰ ਮੈਨੂੰ ਯਕੀਨ ਹੋਇਆ, ਮੈਂ ਕਿਹਾ ਸ਼ਾਇਦ, ਮੈਂ ਕਿਹਾ ਠੀਕ ਆ ਮਹਾਰਾਜ ਮੈਂ ਲਾਜ਼ਮੀ ਪਹੁੰਚੂ ਜੀ। ਬਾਈ ਕਹਿੰਦਾ ਪਹੁੰਚ, ਤੈਨੂੰ ਆਪਾਂ ਸਿੰਗਰ ਬਣਾਈਏ। ਫਿਰ ਜੀ, ਫਿਰ ਦੂਜੇ ਦਿਨ ਅਸੀਂ ਬਾਈ ਜੀ ਕੋਲ ਆ ਗਏ ਜੀ, ਅਤੇ ਬਾਈ ਜੀ ਨੇ ਵਧੀਆ ਸਾਡੀ ਕਿਹਾ ਜਾਂਦਾ ਜੀ। ਫਿਰ ਤੁਹਾਨੂੰ ਬਸ ਮੈਨੂੰ ਇਹੀ ਗੱਲ ਤਾਪੀ ਮਾਰ ਕੇ ਕਿਹਾ ਕਿ ਆ ਗਿਆ ਨੰਗ ਪੁਣੇ ਵਾਲਿਆ। ਅੱਛਾ ਜੀ। ਮੈਂ ਕਿਹਾ ਹਾਂਜੀ ਆ ਗਏ ਜੀ। ਬਾਈ ਨੇ ਫਿਰ ਆਪਣੀ ਵਧੀਆ ਉਦੋਂ ਸਪੋਰਟ ਕੀਤੀ, ਮੇਰਾ ਗਾਣਾ ਕਰਾਇਆ ਜੀ। ਹੁਣ ਤੱਕ ਵੀ ਜੇ ਕਹਿ ਦਈਏ ਬਾਈ ਬੱਬੂ ਮਾਨ ਜੀ ਦਾ ਆਪਣੇ ਸਿਰ 'ਤੇ ਹੱਥ ਜੀ, ਅਤੇ ਸਾਰੇ ਪੰਜਾਬੀ ਆਪਣੇ ਨਾਲ, ਭਰਾ ਸੱਜਣ ਮਿੱਤਰ ਸਾਰੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਸ਼ੋਅਜ਼ ਵਗੈਰਾ ਜਾਂ ਕੁਛ ਕਿਵੇਂ ਚੱਲ ਰਹੇ ਤੁਹਾਡੇ ਹੁਣ ਇਸ ਟਾਈਮ? ਸੋ ਠੀਕ ਆ ਵੀਰ, ਵਧੀਆ ਚੱਲ ਰਹੇ ਆ ਵੀ, ਹੁਣ ਥੋੜ੍ਹਾ ਜਿਹਾ ਕੰਮ ਓਕੇ ਆ, ਕੋਈ ਨਹੀਂ ਚੱਲ ਪਊਗਾ, ਵੀਹ 'ਚ ਕਰ ਪਾਵਾਂਗੇ ਧਮਾਲਾਂ ਫਿਰ ਆਪਾਂ ਜੀ। ਅਤੇ ਦਰਸ਼ਨ ਵੀਰੇ, ਜਦੋਂ ਤੁਹਾਡੇ ਪਿੰਡ ਆਏ ਬੱਬੂ ਮਾਨ ਸਾਹਿਬ, ਕੀ ਮਾਹੌਲ ਸੀਗਾ ਉਸ ਟਾਈਮ? ਮਾਹੌਲ ਬਹੁਤ ਵਧੀਆ ਸੀਗਾ ਜੀ, ਅਤੇ ਮੈਂ ਇੱਕ ਵਾਰ ਮੈਂ ਬਾਈ ਨੂੰ ਕਿਹਾ ਸੀ, ਬਾਈ ਬੱਬੂ ਮਾਨ ਜੀ ਨੂੰ, ਕਿ ਬਾਈ ਕਦੇ ਸਾਡੇ ਘਰ ਵੀ ਆਓ, ਸਾਡਾ ਮੇਰੇ ਮਾਂ ਪਿਓ ਵੀ ਚਾਹੁੰਦੇ ਆ ਕਿ ਅਸੀਂ ਉਸ ਇਨਸਾਨ ਨੂੰ ਦੇਖੀਏ ਜਿਹਨੇ ਤੈਨੂੰ ਇੰਨੀ ਸਪੋਰਟ ਕੀਤੀ ਹੈ ਨਾ, ਵੀ ਅਸੀਂ ਉਹਨੂੰ ਆਸ਼ੀਰਵਾਦ ਦੇਣਾ ਚਾਹੁੰਦੇ ਹਾਂ, ਉਹਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਤਾਂ ਉਦੋਂ ਮੇਰੇ ਮਾਤਾ ਜੀ ਵੀ ਜਾਂਦੇ ਸੀ, ਜਦੋਂ ਬਾਈ ਬੱਬੂ ਮਾਨ ਜੀ ਆਏ ਨੇ, ਤਾਂ ਪਿੰਡ ਦਾ ਮਾਹੌਲ ਦੇਖਣ ਵਾਲਾ ਸੀ ਕਿ ਕੋਠੇ ਕੰਧਾਂ ਐਂ ਭਰ ਗਏ ਸੀ, ਡੱਕ ਗਏ ਸੀ ਜੀ, ਅਤੇ ਜਿਹੜੇ ਲੋਕ ਮੈਨੂੰ ਮਜ਼ਾਕ ਕਰਦੇ ਹੁੰਦੇ ਸੀ ਨਾ ਕਿਤੇ, ਕਹਿੰਦੇ ਸੀ ਵੀ ਸ਼ਾਇਦ ਤੂੰ ਕਹਿੰਦੀ ਜਗਰਾਉਂ ਜਾ ਕੇ ਮੁੜਿਆ ਬਣਾ ਹੈ ਨਾ, ਇੱਥੇ ਕਹਿ ਦੇਣਾ ਮੈਂ ਬਾਈ ਬੱਬੂ ਮਾਨ ਕੋਲੇ ਚੱਲਿਆ ਵੀ ਸ਼ਾਇਦ ਤੂੰ ਮਜ਼ਾਕ ਕਰਦਾ ਕਿ, ਮੈਂ ਕੋਈ ਚੱਕਰ ਨਹੀਂ, ਜਦੋਂ ਬਾਈ ਨੂੰ ਪਿੰਡ ਕਦੇ ਆਇਆ ਨਾ ਬਾਈ, ਤੁਹਾਨੂੰ ਫਿਰ ਪਤਾ ਲੱਗਣਾ। ਤਾਂ ਜਿਸ ਦਿਨ ਬਾਈ ਬੱਬੂ ਮਾਨ ਜੀ ਆ ਗਏ, ਫਿਰ ਸਾਰਾ ਜਿੰਨੇ ਵੀ ਮੈਨੂੰ ਤਾਨੇ ਮਿਹਣੇ ਦਿੰਦੇ ਸੀ, ਸਭ ਦੀਆਂ ਅੱਖਾਂ ਖੜੀਆਂ ਰਹਿ ਗਈਆਂ ਕਿ ਬਾਕੀ ਬਾਈ ਜੀ ਤਾਂ ਆ ਗਏ ਜੀ। ਹਾਂ, ਬਹੁਤ ਵਧੀਆ ਮਾਹੌਲ ਸੀ, ਅਤੇ ਘਰ ਆਏ ਫਿਰ ਚਾਹ ਪਾਣੀ ਪੀਤਾ, ਚਾਹ ਪਾਣੀ ਪੀਤਾ। ਮੈਂ ਬਾਈ ਨੂੰ ਇੱਕ ਵਾਰ ਕਿਹਾ ਸੀ ਕਿ ਬਾਈ ਭਲਾ 5 ਮਿੰਟ ਹੀ ਆਓ ਜੀ, ਵੀ ਮੇਰੇ ਘਰ ਆਉਣਾ ਪੈਣਾ ਤੁਹਾਨੂੰ ਜੀ। ਅਤੇ ਬਾਈ ਜੀ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਪੁੱਤ ਜਦੋਂ ਆਏ ਨੇ, ਇੱਕ 5 ਮਿੰਟ ਨਹੀਂ, ਪੂਰਾ ਘੰਟਾ ਬਹਿ ਕੇ ਆਊ। ਤਾਂ ਸੱਚੀ ਗੱਲ ਆ, ਬਾਈ ਘੰਟਾ ਬਹਿ ਕੇ ਗਿਆ ਸੀ ਪੂਰਾ ਜੀ। ਹਾਂਜੀ। ਫਿਰ ਘਰਦਿਆਂ ਦੀ ਰਿਐਕਸ਼ਨ ਕੀ ਸੀਗੀ ਉਸ ਟਾਈਮ? ਮਾਂ ਪਿਓ ਬਹੁਤ ਖੁਸ਼ ਸੀ ਜੀ। ਹਾਂ, ਮਾਂ ਪਿਓ ਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ ਕਿ ਹਾਂ, ਅਤੇ ਜਦੋਂ ਕਹਿੰਦੇ ਲੱਖੇ ਦੀਆਂ ਗਲੀਆਂ 'ਚ ਮਾਨ ਆ ਗਿਆ, ਇੱਕੇ ਦਮ ਲੋਕਾਂ 'ਚ ਤੂਫਾਨ ਆ ਗਿਆ ਜੀ, ਤਾਂ ਇੱਦਾਂ ਦੀ ਗੱਲ ਹੋ ਗਈ ਸੀ ਜੀ। ਹਾਂਜੀ।
ਤੇ ਮਾਨ ਸਾਹਿਬ ਨੇ ਜਦੋਂ ਤੁਹਾਡੇ ਘਰੇ ਆਏ ਬੈਠੇ ਗੱਲਾਂ ਬਾਤਾਂ ਕਰੀਆਂ ਤਾਂ ਕੀ ਸਲਾਹ ਵਗੈਰਾ ਹੋਈ ਤੁਹਾਡੀ, ਮਤਲਬ ਘਰ ਦੇ ਹਾਲਾਤ ਜਾਂ ਕੁਛ ਵੀ ਗੱਲਬਾਤ ਹੋਈ ਹੋਣੀ ਘਰ ਨੂੰ ਲੈ ਕੇ ਕੀ ਕਿਹਾ? ਬਸ ਬਾਈ ਜੀ ਦੀ ਤਾਂ ਇਹੀ ਬਾਈ ਨੇ ਗੱਲਾਂ ਕੀਤੀਆਂ ਸੀ ਕਿ ਪੁੱਤ ਹਮੇਸ਼ਾ ਆਪਣੇ ਮਾਂ ਪਿਓ ਦੀ ਇੱਜ਼ਤ ਹੈ ਨਾ ਸਤਿਕਾਰ ਕਰਨਾ ਜੀ, ਵੀ ਜਿੰਨੇ ਤੇਰੇ ਨਾਲ ਅੱਜ ਖੜ੍ਹੇ ਆ ਭਰਾ ਤੇਰੇ ਸੱਜਣ ਮਿੱਤਰ ਸਾਰਿਆਂ ਨਾਲ ਪਿਆਰ ਬਣਾ ਕੇ ਰੱਖੀ ਜੀ, ਪੈਰ ਆਪਣੇ ਧਰਤੀ 'ਤੇ ਰੱਖੀ ਅਤੇ ਸੋਚ ਆਪਣੀ ਆਸਮਾਨ 'ਤੇ ਰੱਖੀ ਜੀ, ਇਹੀ ਗੱਲਾਂ ਕਹੀਆਂ ਸੀ ਜੀ। ਅਤੇ ਜਦੋਂ ਮਾਨ ਸਾਹਿਬ ਜਦੋਂ ਤੁਹਾਡੇ ਪਿੰਡ ਆਏ ਹਾਂਜੀ ਹਾਂਜੀ, ਕਿੰਨਾ ਕੁ ਇਕੱਠ ਹੋਇਆ ਸੀਗਾ ਉਸ ਟਾਈਮ? ਮੈਂ ਕਹਿੰਦਾ ਜੀ ਜਿਵੇਂ ਕਹਿ ਦਈਏ ਨਾ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦਾ ਹੈ ਨਾ, ਉਹ ਗੱਲ ਹੋਈ ਪਈ ਸੀ ਜੀ। ਅਤੇ ਜਿਹੜੇ ਮੈਂ ਕਹਿੰਦਾ ਲੋਕਾਂ ਦੇ ਨੇੜੇ ਨੇੜੇ ਕੋਠੇ ਐਂ ਭਰੇ ਪਏ ਸੀ, ਇੰਨਾ ਇਕੱਠ ਸੀ ਅਤੇ ਬਾਈ ਜੀ ਦੇ ਲੰਘਣ ਨੂੰ ਵੀ ਜਗ੍ਹਾ ਨਹੀਂ ਸੀਗੀ ਜੀ। ਅਤੇ ਜਿਹੜਾ ਮੇਨ ਰੋਡ ਸੀ ਜੀ ਜਿੱਥੇ ਬਾਈ ਹੋਰਾਂ ਦੀਆਂ ਗੱਡੀਆਂ ਖੜੀਆਂ ਸੀ, ਉਹ ਵੀ ਫੁੱਲ ਸੀ ਜੀ। ਅਤੇ ਕੇਰਾਂ ਤਾਂ ਲੋਕਾਂ 'ਚ ਪੂਰਾ ਐਂ ਹਾਹਾਕਾਰ ਮੱਚ ਗਈ ਕਿ ਕੌਣ ਆਇਆ ਕੌਣ ਆਇਆ ਜੀ। ਫਿਰ ਪਤਾ ਲੱਗਿਆ ਕਿ ਜਦੋਂ ਲੱਖੇ ਦੀਆਂ ਗਲੀਆਂ 'ਚ ਮਾਨ ਆ ਗਿਆ, ਇੱਕਦਮ ਲੋਕਾਂ 'ਚ ਤੂਫਾਨ ਆ ਗਿਆ ਜੀ। ਹਾਂਜੀ, ਫਿਰ ਉਸ ਟਾਈਮ ਕਿਸੇ ਹੋਰ ਨਾਲ ਹੋਰ ਨੂੰ ਤਾਂ ਨਹੀਂ ਮਿਲੇ ਮਾਨ ਸਾਹਿਬ? ਕਿਵੇਂ ਜੀ, ਜਿੱਦਾਂ ਕੋਈ ਚਾਹਣ ਵਾਲੇ ਹੁੰਦੇ ਉਹਨਾਂ ਨੂੰ ਮਿਲਣ? ਨਹੀਂ, ਮਿਲੇ ਸਾਰਿਆਂ ਨੂੰ, ਸਾਰੀਆਂ ਜੋ ਸਾਡੇ ਲੇਡੀਜ਼ ਭੈਣਾਂ ਨੂੰ ਹੈ ਨਾ ਬੀਬੀਆਂ ਨੂੰ ਜੀ, ਜਿੰਨੇ ਵੀ ਚਾਹੁਣ ਵਾਲੇ ਸੀ ਬਾਈ ਜੀ ਦੇ, ਬਾਈ ਸਾਰਿਆਂ ਨਾਲ ਫੋਟੋ ਕਰਾ ਕੇ ਗਏ ਜੀ। ਅਤੇ ਵਧੀਆ ਤਰੀਕੇ ਨਾਲ ਸਾਰੀਆਂ ਮਾਵਾਂ ਭੈਣਾਂ ਨੂੰ ਮਿਲ ਕੇ ਗਏ ਆ, ਵਧੀਆ ਸਤਿਕਾਰ ਕਰਕੇ ਗਏ ਸਾਰਿਆਂ ਦਾ। ਅਤੇ ਮੈਂ ਕਦੇ ਨਹੀਂ ਉਹ ਦਿਨ ਭੁੱਲ ਸਕਦਾ ਜੀ, ਅਤੇ ਬਾਈ ਜੀ ਦੇ ਹਮੇਸ਼ਾ ਆਪਾਂ ਰਿਣੀ ਹਾਂ ਅਤੇ ਰਿਣੀ ਰਹਾਂਗੇ। ਅਤੇ ਉਸ ਟਾਈਮ ਜਦੋਂ ਕੋਈ ਪਿੰਡ ਦੇ ਸੀਗੇ, ਜਦੋਂ ਉਹਨਾਂ ਨੇ ਕਿਸੇ ਨੇ ਐਂ ਨਹੀਂ ਕਿਹਾ ਵੀ ਇਹ ਮੇਰਾ ਚਾਚਾ ਲੱਗਦਾ, ਇਹ ਮੇਰਾ ਤਾਇਆ ਲੱਗਦਾ, ਕਿਸੇ ਨੇ ਐਂ ਕਿਹਾ? ਦੇਖੋ ਜੀ, ਜਦੋਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਬੰਦੇ ਦੇ ਮਾੜੇ ਹਾਲਾਤ ਹੁੰਦੇ ਆ ਨਾ ਜੀ, ਉਦੋਂ ਸਕੇ ਸੰਬੰਧੀ ਵੀ ਸਾਥ ਛੱਡ ਜਾਂਦੇ ਆ ਜੀ। ਜਦੋਂ ਬੰਦੇ ਦੇ ਵਧੀਆ ਟਾਈਮ ਆ ਜੇ ਅਤੇ ਕੋਈ ਇੱਦਾਂ ਦਾ ਮਾਹੌਲ ਬਣ ਜੇ, ਉਦੋਂ ਦੁਸ਼ਮਣ ਵੀ ਭਰਾ ਬਣ ਜਾਂਦਾ ਜੀ। ਉਹ ਇਹਦੇ ਇਹ ਤਾਂ ਅਕਸਰ ਹੀ ਗੱਲਾਂ ਚੱਲਦੀਆਂ ਰਹਿੰਦੀਆਂ ਜੀ, ਇਹ ਮੇਰੇ ਨਾਲ ਨਹੀਂ, ਹਰ ਇੱਕ ਨਾਲ ਹੋ ਸਕਦਾ, ਤੁਹਾਡੇ ਨਾਲ ਵੀ, ਕਿਸੇ ਨਾਲ ਵੀ ਹੋ ਸਕਦਾ ਜੀ। ਹਾਂਜੀ, ਅਤੇ ਸੁਣਿਆ ਜਾਂਦਾ ਵੀ ਮਾਨ ਸਾਹਿਬ ਸ਼ੋਅ ਆਫ ਘੱਟ ਕਰਦੇ, ਮਤਲਬ ਇੱਦਾਂ ਦੇ ਸੋਸ਼ਲ ਕੰਮ ਕਾਫੀ ਕਰਦੇ ਆ ਹੈ ਨਾ, ਤੁਸੀਂ ਤਾਂ ਕਾਫੀ ਕਰੀਬੀ ਉਹਨਾਂ ਦੇ ਜਾਣਦੇ ਹੋਵੋਗੇ, ਕੁਛ ਦੱਸੋ ਦਰਸ਼ਕਾਂ ਨੂੰ ਉਹਨਾਂ ਬਾਰੇ। ਬਾਈ ਜੀ ਦੀ ਇਹ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਇਹ ਗੱਲ ਨਾ ਜੀ ਕਿ ਬਾਈ ਆਪਣਾ ਦਿਖਾਵਾ ਬਹੁਤ ਘੱਟ ਕਰਦੇ ਆ ਜੀ। ਬਾਈ ਜੀ ਅਕਸਰ ਕਹਿੰਦੇ ਰਹਿੰਦੇ ਕਿ ਆਪਾਂ ਦੇਖੋ ਜਿੱਦਾਂ ਦਾ ਮਾਹੌਲ ਆ ਪੇਂਡੂ ਮਾਹੌਲ, ਉੱਦਾਂ ਦਾ ਰਹਿਣਾ ਪਸੰਦ ਕਰਦੇ ਹਾਂ ਹੈ ਨਾ। ਬਾਕੀ ਬਾਈ ਜਿਵੇਂ ਮਦਦ ਕਰਦੇ ਲੋਕਾਂ ਦੀ, ਇਹ ਚੀਜ਼ ਦੇ ਮੈਂ ਔਰ ਬੱਲੀ ਦੋਨੇ ਗਵਾਹ ਇਹ ਚੀਜ਼ ਦੇ ਜੀ, ਗੱਲ ਦੇ ਕਿ ਬਾਈ ਲੋਕਾਂ ਦੀ ਮਦਦ ਬਹੁਤ ਕਰਦੇ ਆ, ਪਰ ਉਹ ਚੀਜ਼ ਨੂੰ ਜ਼ਿਆਦਾ ਸਾਹਮਣੇ ਨਹੀਂ ਲੈ ਕੇ ਆਉਂਦੇ ਕਿਸੇ ਦੇ ਵੀ, ਯਾਨੀ ਕਿ ਗੁਪਤ ਮਦਦ ਕਰਦੇ ਆ ਲੋਕਾਂ ਦੀ ਜੀ। ਇਹ ਗੱਲ ਦੇ ਅਸੀਂ ਗਵਾਹ ਬੈਠੇ ਹਾਂ, ਗੁਪਤ ਮਦਦ ਕੀਤੀ ਆ ਬਹੁਤ ਸਾਰੇ ਲੋਕਾਂ ਦੀ ਕੀਤੀ ਹੈ। ਕਿੱਦਾਂ ਕਿੱਦਾਂ ਦੀ ਮਦਦ ਕਰਦੇ ਹਾਂ? ਮਦਦ ਜਿਵੇਂ ਕਿ ਕੋਈ ਮਰੀਜ਼ ਲਾ ਲਓ ਕੋਈ ਹੈ ਨਾ ਲੋੜਵੰਦ, ਕੋਈ ਕਿਸੇ ਦੇ ਯਾਨੀ ਕਿ ਘਰੇ ਔਖਾ ਜਾਂ ਤੰਗੀ ਆ, ਜਾਂ ਕਿਸੇ ਦੀ ਛੱਤ ਡਿੱਗਦੀ ਆ ਜੀ, ਜਾਂ ਕਿਸੇ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਜਿਹੜੀ ਨਾ ਪੂਰੀ ਹੁੰਦੀ ਹੋਵੇ ਕਿਸੇ ਤੋਂ, ਬਾਈ ਜੀ ਬਰਾਬਰ ਖੜ੍ਹਦੇ ਉਹਨਾਂ ਦੇ ਕਰਦੇ ਆ ਲਾਜ਼ਮੀ। ਅਤੇ ਤੁਹਾਡੀ ਵੀ ਮੇਰੇ ਖਿਆਲ 'ਚ ਛੱਤ 'ਚ ਆਉਂਦੀ ਸੀਗੀ ਉਸ ਟਾਈਮ, ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਫਿਰ ਉਸ ਟਾਈਮ ਕਿਹਨੇ ਤੁਹਾਡੀ ਛੱਤ ਭਰੀ? ਛੱਤ ਤਾਂ ਹੁਣ ਸਾਰੇ ਜਾਣਦੇ ਜੀ ਜੀ, ਛੱਤ ਤਾਂ ਹੁਣ ਬਾਈ ਬੱਬੂ ਮਾਨ ਜੋ ਹੀ ਆ ਹੈ ਨਾ, ਜਿਹੜੇ ਕਿਸੇ ਨਾਲ ਵੀ ਖੜ੍ਹ ਜਾਂਦੇ ਆ ਜੀ, ਅਤੇ ਮੇਰੇ ਨਾਲ ਵੀ ਉਹ ਉੱਦਾਂ ਹੀ ਖੜ੍ਹੇ ਜਿਵੇਂ ਆਮ ਲੋਕਾਂ ਨਾਲ ਖੜ੍ਹਦੇ ਆ ਹੈ ਨਾ ਜੀ। ਮੇਰੀ ਸਪੋਰਟ ਕੀਤੀ, ਅੱਜ ਜੇ ਆਪਣੀ ਛੱਤ ਨਹੀਂ ਚੋਂਦੀ ਤਾਂ ਇਹਦਾ ਸਿਹਰਾ ਵੀ ਬਾਈ ਬੱਬੂ ਮਾਨ ਜੀ ਨੂੰ ਜਾਂਦਾ ਜੀ। ਅਤੇ ਹੁਣ ਤੱਕ ਬਾਈ ਜੀ ਆਪਣੇ ਨਾਲ ਆ ਜੀ, ਅਤੇ ਨਾਲ ਹੀ ਰਹਿਣਗੇ, ਅਤੇ ਅਸੀਂ ਵੀ ਉਹਨਾਂ ਨਾਲ ਹਾਂ, ਅਸੀਂ ਵੀ ਹਮੇਸ਼ਾ ਉਹਨਾਂ ਦੇ ਗੁਣ ਗਾਉਂਦੇ ਰਹਾਂਗੇ ਜੀ। ਮੈਂ ਅਤੇ ਬੱਲੀ ਦਾ ਕਦੇ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਅਸੀਂ, ਬਾਈ ਮਨੀਸ਼ ਸ਼ਰਮਾ ਜੀ ਅਤੇ ਬਾਈ ਬੱਬੂ ਮਾਨ ਜੀ ਦਾ ਅਤੇ ਸਾਰੇ ਭਰਾਵਾਂ ਦਾ ਭੈਣਾਂ ਦਾ ਕਦੇ ਦੇਣ ਨਹੀਂ ਦੇ ਸਕਦੇ। ਅਤੇ ਹੁਣ ਤੱਕ ਦਾ ਮਾਨ ਸਾਹਿਬ ਨਾਲ ਤੁਹਾਡੇ ਨਾਲ ਕੋਈ ਮੇਲ ਮਿਲਾਪ ਘਟਿਆ ਹੋਵੇ, ਪਿਆਰ ਘਟਿਆ ਹੋਵੇ? ਨਾ ਨਾ, ਫਰਕ ਪਿਆ ਕੋਈ? ਨਾ ਜੀ, ਨਾ ਨਾ, ਕਦੇ ਨਹੀਂ ਪਿਆਰ ਘਟ ਸਕਦਾ ਜੀ। ਕਿੱਦਾਂ ਮਿਲਦੇ ਹੁਣ ਜਦੋਂ ਪਹਿਲਾਂ ਮਿਲਦੇ ਸੀ? ਉਸ ਟਾਈਮ ਇੱਕ ਗੁਰਦਾਸ ਮਾਨ ਸਾਹਿਬ ਦਾ ਗਾਣਾ ਸੀ, ਕਹਿੰਦਾ ਤੇਰੇ ਘਰ ਸਾਡੀ ਆਉਣੀ ਜਾਣੀ ਤੈਥੋਂ ਕੀ ਸੰਗਣਾ, ਤੂੰ ਨਾ ਦਿੱਤਾ ਹੋਰ ਕਿਸੇ ਤੋਂ ਮੈਂ ਵੀ ਨਹੀਂ ਮੰਗਣਾ ਜੀ। ਸਾਡੀ ਵੀ ਆਦਤ ਇੱਦਾਂ ਦੀ ਆ, ਬਾਈ ਬੱਬੂ ਮਾਨ ਜੀ ਭਾਵੇਂ ਸਾਨੂੰ ਕੁਝ ਵੀ ਕਹਿਣ, ਭਾਵੇਂ ਸਾਡੇ ਜੁੱਤੀਆਂ ਮਾਰਨ, ਅਸੀਂ ਉਹਨਾਂ ਦਾ ਕਦੇ ਖਿਹੜਾ ਨਹੀਂ ਛੱਡਣਾ ਜੀ, ਤੇ ਹਮੇਸ਼ਾ ਉਹਨਾਂ ਦੇ ਬੱਚੇ ਆ, ਬੱਚੇ ਬਣ ਕੇ ਰਹਾਂਗੇ ਜੀ, ਉਹ ਸਾਡੇ ਮਾਂ ਬਾਪ ਨੇ ਤੇ ਮਾਂ ਬਾਪ ਹੀ ਰਹਿਣਗੇ ਜੀ। ਤੇ ਤੁਸੀਂ ਨੇ ਦਰਸ਼ਨ ਵੀਰੇ ਕੋਈ ਮਾਨ ਸਾਹਿਬ ਵਾਸਤੇ ਤੁਸੀਂ ਇੰਨਾ ਚਾਹੁੰਦੇ ਹੋ, ਲੋਕ ਵੀ ਚਾਹੁੰਦੇ ਹੋ ਉਹਨਾਂ ਨੂੰ ਇੰਨਾ, ਤੁਸੀਂ ਉਹਨਾਂ ਵਾਸਤੇ ਕੁਛ ਲਿਖਿਆ ਨਹੀਂ ਹੈਗਾ ਗਾਣਾ ਗੁਣਾ ਵੀ, ਮਤਲਬ ਤੁਸੀਂ ਲਿਖਦੇ ਰਹਿੰਦੇ ਹੋ? ਮੈਂ ਇੱਕ ਬਾਈ ਬੱਬੂ ਮਾਨ ਜੀ ਲਈ ਸਪੈਸ਼ਲ ਗਾਣਾ ਲਿਖਿਆ ਜੀ, ਮੈਂ ਉਹ ਤਾਂ ਮੈਂ ਕਰਨਾ ਵੀ ਆ, ਸੁਣਾ ਦਿੰਦਾ ਕੋਈ ਨਹੀਂ ਤੁਹਾਨੂੰ ਥੋੜ੍ਹਾ ਜਿਹਾ, ਮੇਰੀ ਤਾਂ ਆਦਤ ਆ ਮੈਂ ਪਹਿਲਾਂ ਹੀ ਆਉਣ ਵਾਲਾ ਗਾਣਾ ਸੁਣਾ ਦਿੰਦਾ ਹੁੰਦਾ ਜੀ।
ਤੇ ਵੈਸੇ ਇੱਕ ਗਾਣਾ ਨਹੀਂ ਮੈਂ ਤੁਹਾਨੂੰ ਸੁਣਾਉਣਾ, ਮੈਂ ਬਾਈ ਬੱਬੂ ਮਾਨ ਜੀ ਦੇ ਜਿਹੜੇ ਫੈਨ ਆ, ਕੱਟੜ ਫੈਨ, ਹਾਂ, ਉਹਨਾਂ ਲਈ ਸਰਪ੍ਰਾਈਜ਼ ਆ ਵੀ ਆਹ ਚੱਕ ਵਿੱਚ, ਆਹ ਚੱਕ 2020 ਵਿੱਚ ਮੈਂ ਉਹਨਾਂ ਲਈ ਗਾਣਾ ਲੈ ਕੇ ਆ ਰਿਹਾ ਸਪੈਸ਼ਲ ਜੀ, ਅਤੇ ਉਹ ਗਾਣਾ ਮੈਂ ਪਹਿਲਾਂ ਸੁਣਾਉਣਾ ਨਹੀਂ। ਇੱਕ ਮੈਂ ਬਾਈ ਬੱਬੂ ਮਾਨ ਜੀ ਲਈ ਪਹਿਲਾਂ ਗਾਣਾ ਲਿਖਿਆ ਸੀ, ਮੈਂ ਉਹ ਸਿਰਫ ਮੇਰੇ ਨਾਲ, ਮੇਰਾ ਅਤੇ ਬਾਈ ਬੱਬੂ ਮਾਨ ਜੀ ਦਾ ਹੀ ਗਾਣਾ ਵਾ, ਹੋਰ ਕਿਸੇ ਨਾਲ ਉਹ ਕਹਿੰਦਾ ਨਹੀਂ ਗਾਣਾ ਜੀ। ਕਹਿੰਦਾ ਹੋ ਬੱਬੂ ਮਾਨ ਬਾਈ ਬਾਜੋ ਕਿਸੇ ਦੇ ਪੈਰੀ ਗਿਰਦਾ ਨੀ, ਨਜ਼ਰਾਂ ਦੇ ਵਿੱਚ ਗਿਰਨਾ ਤਾਂ ਗੱਲ ਦੂਰ ਹੈ ਯਾਰਾ, ਦਾਨ ਕਿਤੇ ਮੈਂ ਦੇ ਕੇ ਆਪਣਾ ਨਾਮ ਲਿਖਾਉਂਦਾ ਨੀ, ਯੂਟਿਊਬ ਤੇ ਨਾਮ ਬੜਾ ਮਸ਼ਹੂਰ ਹੈ ਯਾਰਾ, ਉਹ ਕਰਦਾ ਹਾਂ ਪਰਹੇਜ਼ ਮੈਂ ਲੱਤਾਂ ਖਿੱਚਣ ਵਾਲਿਆਂ ਤੋਂ, ਉੱਪਰੋਂ ਕਾਲੇ ਅੰਦਰੋਂ ਚਿੱਟੇ ਦਿਸਣ ਵਾਲਿਆਂ ਤੋਂ, ਕਰਦਾ ਹਾਂ ਪਰਹੇਜ਼ ਮੈਂ ਲੱਤਾਂ ਖਿੱਚਣ ਵਾਲਿਆਂ ਤੋਂ, ਉੱਪਰੋਂ ਚਿੱਟੇ ਅੰਦਰੋਂ ਕਾਲੇ ਦਿਸਣ ਵਾਲਿਆਂ ਤੋਂ, ਖੰਟ ਵਾਲੇ ਦਾ ਸਦਾ ਲਈ ਮੈਂ ਤਾਂ ਮੁਹਤਾਜ ਰਹੂੰ, ਜਿਹਦੇ ਗੀਤਾਂ ਦੇ ਵਿੱਚ ਬੜਾ ਸਰੂਰ ਹੈ ਯਾਰਾ, ਬੱਬੂ ਮਾਨ ਬਾਈ ਬਾਜੋ ਕਿਸੇ ਦੇ ਪੈਰੀ ਗਿਰਦਾ ਨੀ, ਨਜ਼ਰਾਂ ਦੇ ਵਿੱਚ ਗਿਰਨਾ ਤਾਂ ਗੱਲ ਦੂਰ ਹੈ ਯਾਰਾ, ਉਹ ਦਾਨ ਕਿਤੇ ਮੈਂ ਦੇ ਕੇ ਆਪਣਾ ਨਾਮ ਲਿਖਾਉਂਦਾ ਨੀ, ਯੂਟਿਊਬ ਤੇ ਨਾਮ ਬੜਾ ਮਸ਼ਹੂਰ ਹੈ ਯਾਰਾ। ਕਿਆ ਬਾਤ ਹੈ ਦਰਸ਼ਨ ਵੀਰੇ, ਹਾਂਜੀ ਬਹੁਤ ਵਧੀਆ। ਤੇ ਜਾਂਦੇ ਜਾਂਦੇ ਉਹ ਨੰਗ ਪੁਣੀ ਦੀਆਂ ਦੋ ਕਲੈਨਾਂ ਹੋ ਜਾਣ, ਲੱਗਦਾ ਤੁਹਾਨੂੰ ਬੁਖਾਰ ਨਹੀਂ ਲਿਆ ਹੈ ਨਾ, ਉਦਾਂ ਹੀ ਹੋ, ਕੋਈ ਨੀ ਮੈਨੂੰ ਤਾਂ ਲੈ ਗਿਆ ਯਾਰ। ਉਹ ਤੈਨੂੰ ਵੈਰਸ ਪਵਾ ਨਹੀਂ ਸਕਦਾ, ਵੈਰਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਨੱਡੀਏ, ਤੇਰੇ ਯਾਰ ਨੂੰ ਤਾਂ ਨੰਗ ਪੁਣਦਾ, ਯਾਰ ਨੂੰ ਤਾਂ ਨੰਗ ਪੁਣਦਾ, ਚੜ ਗਿਆ ਬੁਖਾਰ ਨੱਡੀਏ, ਆਏ ਹਾਏ ਹਾਏ, ਤੈਨੂੰ ਵੈਰਸ ਪਵਾ ਨਹੀਂ ਸਕਦਾ, ਔਖੀ ਸੌਖੀ ਸਾਰ ਨੱਡੀਏ ਨੀ, ਤੇਰੇ ਯਾਰ ਨੂੰ ਤਾਂ ਨੰਗ ਪੁਣਦਾ, ਚੜ ਗਿਆ ਬੁਖਾਰ ਨੱਡੀਏ, ਆਏ ਹਾਏ, ਉਹ ਤੈਨੂੰ ਪੀਜ਼ਾ ਮੈਂ ਖਵਾ ਨਹੀਂ ਸਕਦਾ, ਤੂੰ ਕੁਲਚੇ ਨਾ ਸਾਰ ਨੱਡੀਏ ਨੀ, ਤੇਰੇ ਯਾਰ ਨੂੰ ਤਾਂ ਨੰਗ ਪੁਣਦਾ, ਉਹ ਚੜ ਗਿਆ ਬੁਖਾਰ ਨੱਡੀਏ। ਕਿਆ ਬਾਤ ਦਰਸ਼ਨ ਵੀਰੇ, ਬਹੁਤ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਮਾਨ ਸਾਹਿਬ ਦੇ ਫੈਨਸ ਨੂੰ ਤੇ ਆਪਣੇ ਫੈਨਸ ਨੂੰ? ਕੋਈ ਮੈਸੇਜ ਬਾਈ ਜੀ, ਮੈਂ ਤਾਂ ਆਪਣੇ ਆਪ ਨੂੰ ਬਹੁਤ ਸਾਰੀ ਦੁਨੀਆ ਦਾ ਪਾਗਲ ਬੰਦਾ ਕਹਿਣਦਾ, ਹੈ ਨਾ, ਮੈਂ ਬਹੁਤਾ ਸਿਆਣਾ ਨਹੀਂ, ਅਤੇ ਸਾਰੇ ਭਰਾ ਵਧੀਆ, ਤੁਸੀਂ ਪੜ੍ਹੇ ਲਿਖੇ ਹੋ, ਮੇਰੇ ਨਾਲੋਂ ਜ਼ਿਆਦਾ ਸੂਝਵਾਨ ਹੋ ਤੁਸੀਂ, ਹੈ ਨਾ, ਜਿੰਨੀ ਕੁ ਮੈਨੂੰ ਮੱਤ ਆ ਮੈਂ ਉੰਨੀ ਕੁ ਵਰਤ ਲੈਂਦਾ। ਅਤੇ ਬਾਕੀ ਮੈਸੇਜ ਤਾਂ ਸਾਰੇ ਸੱਜਣਾ ਮਿੱਤਰਾਂ ਨੂੰ ਇਹੀ ਆ ਬਾਈ, ਰਲ ਮਿਲ ਕੇ ਸਦਾ ਏਕਾ ਰੱਖੇ ਬਣਾ, ਏਕਾ ਬਣਾ ਕੇ ਰੱਖਿਆ ਕਰੋ, ਪਿਆਰ ਨਾਲ, ਹੈ ਨਾ, ਇਤਫਾਕ ਨਾਲ ਰਿਹਾ ਕਰੋ, ਬਸ ਇੰਨਾ ਹੀ ਬਹੁਤ ਹੈ।